ਸ਼ਕਾਲ ਜੀ ਮੈਂ ਸੰਦੇਸ਼ ਅਲਕ ਸ਼ਰਮਾ ਜਗਬਾਣੀ ਟੀਵੀ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪੰਜਾਬ ਦੇ ਵਿੱਚ ਨਰਮਾ ਪੱਟੀ ਮਾਨਸਾ ਜ਼ਿਲ੍ਹੇ ਦੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਗੁਲਾਬੀ ਸੁੰਡੀ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਨਰਮੇ ਦੀ ਫਸਲ ਨੂੰ ਇਸ ਗੁਲਾਬੀ ਸੁੰਡੀ ਨੇ ਤਬਾਹ ਕਰ ਛੱਡਿਆ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ ਤਕਰੀਬਨ 65,000 ਹੈਕਟੇਅਰ ਨਰਮੇ ਦੀ ਫਸਲ ਦੀ ਇਸ ਵਾਰ ਬਿਜਾਈ ਹੋਈ ਹੈ ਅਤੇ ਕਿਸਾਨਾਂ ਵੱਲੋਂ ਨਰਮੇ ਦੀ ਫਸਲ ਤੇ ਹੁਣ ਤੱਕ ਬਹੁਤ ਵੱਡਾ ਖਰਚਾ ਕੀਤਾ ਜਾ ਚੁੱਕਿਆ ਹੈ, ਲੇਕਿਨ ਨਰਮੇ ਦੇ ਉੱਪਰ ਗੁਲਾਬੀ ਸੁੰਡੀ ਦੇ ਹਮਲੇ ਨਾਲ ਕਾਫੀ ਜ਼ਿਆਦਾ ਨੁਕਸਾਨ ਕਿਸਾਨਾਂ ਦਾ ਹੋਇਆ ਹੈ ਤੇ ਹੁਣ ਕਿਸਾਨਾਂ ਨੂੰ ਨਵੀਂ ਉਮੀਦ ਜਾਗੀ ਹੈ ਅਤੇ ਖਾਸ ਕਰ ਪੰਜਾਬ ਦੇ ਨਵੇਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇੱਕ ਵਾਰ ਨਰਮਾ ਪੱਟੀ ਦੇ ਕਿਸਾਨਾਂ ਨੂੰ ਵੱਡਾ ਤੋਹਫਾ ਦੇਣ ਦਾ ਐਲਾਨ ਕੀਤਾ ਹੈ। ਪੰਜਾਬ ਦੇ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਐਲਾਨ ਹੈ ਕਿ ਨਰਮਾ ਪੱਟੀ ਦੇ ਵਿੱਚ ਕਿਸਾਨਾਂ ਨੂੰ ਨਰਮੇ ਉੱਪਰ ਛਿੜਕਾਅ ਕਰਨ ਦੇ ਲਈ ਸਰਕਾਰ ਵੱਲੋਂ ਮੁਫ਼ਤ ਪੈਸਟੀਸਾਈਡਸ ਦਿੱਤੀਆਂ ਜਾਣਗੀਆਂ। ਉਪ ਮੁੱਖ ਮੰਤਰੀ ਰੰਧਾਵਾ ਨੇ ਹੋਰ ਕੀ ਕਿਹਾ, ਆਓ ਸੁਣੀਏ। ਉਹਦਾ ਅਟੈਕ ਹੋਇਆ ਕਾਫੀ ਬਠਿੰਡਾ ਔਰ ਮਾਨਸਾ ਡਿਸਟ੍ਰਿਕਟ ਵਿੱਚ। ਉਹਦੇ ਜਿਹੜੇ ਸਾਡੇ ਨਵੇਂ ਚੀਫ ਸੈਕਟਰੀ ਨੇ ਪੰਜਾਬ ਸ਼੍ਰੀ ਵੀ ਉਹਨੇ ਅਜੇ ਨਵਾਂ ਨਿਕਲਾ ਕੇ ਡਾਇਰੈਕਟਰ ਔਰ ਇਹਨਾਂ ਸਾਰਿਆਂ ਦੀ ਮੀਟਿੰਗ ਕਰਕੇ ਮੁੱਖ ਮੰਤਰੀ ਸਾਹਿਬ ਦਾ ਫਿਰ ਮੁਕਾਬਲਾ ਸੀ ਕਿ ਇਹਨਾਂ ਦੀ ਮੀਟਿੰਗ ਕਰਨੀ ਹੈ। ਕਹਿੰਦੇ ਸਾਹਿਬ ਨੇ ਕਿਹਾ ਕਿ ਉਹਦੇ 'ਤੇ ਇਮੀਡੀਏਟਲੀ ਇਹਦੇ 'ਤੇ ਕਰਕੇ ਤੇ ਦੇਖੋ ਕੀ ਹੈ, ਕਿਉਂਕਿ ਮੌਸਮ ਵੀ ਖਰਾਬ ਹੈ। ਜੇ ਮੌਸਮ ਖਰਾਬ ਨਾ ਹੋਵੇ ਤਾਂ ਉਹਦੀ ਜਿਹੜੀ ਸਪਰੇ ਵਗੈਰਾ ਪੇਸਟ ਜਿਹੜਾ ਕਰਨਾ ਉਹਦਾ ਕਾਫੀ ਫਰਕ ਹੋ ਸਕਦਾ। ਉਹਦੇ 'ਚ ਇੱਕ ਚੀਜ਼ ਕੀਤੀ ਹੈ ਕਿ ਜਿਹੜੀ ਪਹਿਲਾਂ ਪੈਸਟੀਸਾਈਡ ਪੇਈਦੀ ਸੀ ਉਹਦਾ 50% ਸਬਸਿਡੀ ਸੀ ਔਰ ਇਹ ਟੋਟਲ ਅਸੀਂ ਮਾਰਕੀਟ ਨੂੰ ਕਹਿਤਾ ਕਿ ਪਹਿਲਾਂ ਉਹ ਸਪਲਾਈ ਕਰਦੀ ਆ, ਇਹਦਾ ਟੋਟਲ ਜਿਹੜਾ ਗੌਰਮੈਂਟ ਜਿਹੜਾ ਸਪਰੇ ਦਾ 100% ਗੌਰਮੈਂਟ ਫਾਰਮਰਸ ਉਹਨੂੰ ਸਪਲਾਈ ਕਰੇਗੀ ਤਾਂ ਕਿ ਜਿਹੜੀ ਸਪਰੇ ਆ ਉਹਦੇ ਵੱਲੋਂ ਕੋਈ ਕਮੀ ਨਾ ਰਹੇ ਔਰ ਜਿੰਨੇ ਏਰੀਓਜ਼ ਨੇ ਇਕੱਲੇ ਉਹਨਾਂ ਏਰੀਏ ਦੇ ਨਹੀਂ ਬਾਕੀ ਪੂਰੇ ਜ਼ਿਲ੍ਹੇ ਦੇ ਅਤੇ ਜਾਂ ਸਾਨੂੰ ਹੋਰ ਵੀ ਪਈ ਉਹਨਾਂ ਨੂੰ ਪਿੰਡ ਜਿਹੜੇ ਨੇ ਉਹਨਾਂ ਨੂੰ ਵੰਡ ਕੇ ਦੇ ਦਿੱਤੇ ਜਾਣਗੇ ਕਿ ਉਹਦਾ ਉਹਨਾਂ ਨੂੰ ਅਕਾਊਂਟੇਬਿਲਿਟੀ ਫਿਕਸ ਕੀਤੀ ਜਾਏਗੀ ਕਿ 100% ਹਰ ਪਿੰਡ ਦੀ ਜਿਹੜੀ ਆ। ਬਿਊਰੋ ਰਿਪੋਰਟ ਜਗਬਾਣੀ ਟੀਵੀ। ਮੋਹਾਲੀ ਦੀ ਨਵੀਂ ਡਿਪਟੀ ਕਮਿਸ਼ਨਰ ਈਸ਼ਾ ਕਾਲੀਆ ਨੇ ਆਪਣਾ ਅਹੁਦਾ ਸੰਭਾਲ ਲਿਆ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਇਹ ਐਲਾਨ ਕੀਤਾ ਹੈ ਕਿ ਮੋਹਾਲੀ ਜ਼ਿਲ੍ਹੇ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਜੇ ਕੋਈ ਵਿਅਕਤੀ ਆਪਣੀ ਸ਼ਿਕਾਇਤ ਲੈ ਕੇ ਪਹੁੰਚਦਾ ਹੈ ਤਾਂ ਅਫਸਰ ਉਸਦੀ ਪੂਰੀ ਸੁਣਵਾਈ ਕਰਨਗੇ ਅਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਅਧਿਕਾਰੀ ਅਤੇ ਅਫਸਰ ਮੌਜੂਦ ਵੀ ਰਹਿਣਗੇ ਅਤੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਮਾਮਲਿਆਂ ਦੇ ਵਿੱਚ ਦੇਰੀ ਉੱਤੇ ਅਧਿਕਾਰੀਆਂ ਦੀ ਜਵਾਬਦੇਹੀ ਵੀ ਤੈਅ ਕੀਤੀ ਜਾਵੇਗੀ। ਦਾ ਦਿਨ ਤਾਂ ਅਸੀਂ ਸਾਰੇ ਹੀ ਲਾਈਨ ਡਿਪਾਰਟਮੈਂਟਸ ਨਾਲ ਅਡਟ ਤਰੀਕੇ ਨਾਲ ਮਿਲ ਰਹੇ ਨੇ, ਮੀਟਿੰਗਸ ਕਰ ਰਹੇ ਨੇ, ਸੋ ਦੈਟ ਅਸੀਂ ਆਪਣੀ ਪ੍ਰਾਇਓਰਟੀ ਸੈੱਟ ਕਰ ਸਕੀਏ ਕਿ ਇਸ ਜ਼ਿਲ੍ਹੇ 'ਚ ਇਹ ਪ੍ਰਾਥਮਿਕਤਾ ਹੈ, ਇਹ ਸਮੱਸਿਆਵਾਂ ਨੇ ਅਤੇ ਇਹਨਾਂ ਨੂੰ ਅਸੀਂ ਕਿੱਦਾਂ ਹੱਲ ਕਰਨਾ ਹੈ। ਤੋ ਅੱਜ ਤਾਂ ਮੈਂ ਫੀਡਬੈਕ ਸਾਰੇ ਲਾਈਨ ਡਿਪਾਰਟਮੈਂਟਸ ਐਂਡ ਆਫਿਸਰਸ ਤੋਂ ਲੈ ਰਹੀ ਹਾਂ ਤਾਂ ਕਿ ਅਸੀਂ ਇੱਕ ਅੱਛੇ ਸੇ ਸਾਰਾ ਟੀਮ ਐਫਰਟ, ਐਡਮਿਨਿਸਟ੍ਰੇਸ਼ਨ ਇਜ਼ ਅ ਟੀਮ ਐਫਰਟ, ਉਸਦੇ ਇੱਕ ਅੱਛੀ ਟੀਮ ਸਾਡੇ ਕੋਲ ਇੱਥੇ ਮੋਹਾਲੀ ਜ਼ਿਲ੍ਹੇ 'ਚ ਹੈ, ਤੋ ਐਜ਼ ਟੀਮ ਅਸੀਂ ਕੰਮ ਕਰ ਰਹੀ ਹਾਂ ਐਂਡ ਵੀਲ ਸੈਟ ਅਪ ਆਰ ਪ੍ਰਾਇਓਰਟੀਜ਼ ਆਫਟਰ ਰਿਵਿਊਇੰਗ ਵਿਦ ਆਲ ਦ ਡਿਪਾਰਟਮੈਂਟ। ਦੇਖੀਏ, ਡਿਸਿਪਲਿਨ ਬਹੁਤ ਇੰਪੋਰਟੈਂਟ ਰਹਿੰਦਾ ਹੈ ਐਂਡ ਕਿਉਂਕਿ ਜੋ ਆਪਣਾ ਜ਼ਿਲ੍ਹੇ ਦਾ ਦਫ਼ਤਰ ਹੈ ਇੱਕ ਪਬਲਿਕ ਆਫਿਸ ਹੈ ਅਤੇ ਜਿਹੜੇ ਵੀ ਕਿਸੇ ਵੀ ਯੂ ਨੋ ਨਾਗਰਿਕ ਨੂੰ ਕੋਈ ਵੀ ਸਮੱਸਿਆ ਹੈ, ਕੋਈ ਗ੍ਰੀਵੈਂਸ ਹੈ, ਆਫਿਸਰਸ ਐਕਸੈਸੀਬਲ ਹੋਣ, ਇਸ ਬਹੁਤ ਇੰਪੋਰਟੈਂਟ ਇੱਕ ਚੀਜ਼ ਰਹਿੰਦੀ ਹੈ ਕਿ ਯੂ ਨੋ ਸਾਡੀ ਗਵਰਨੈਂਸ ਹੈ, ਅਸੀਂ ਅਕਾਊਂਟੇਬਲ ਹੈ ਲੋਕਾਂ ਦੇ ਪ੍ਰਤੀ, ਤੋਂ ਇੱਕ ਰਿਸਪੋਂਸਿਵ ਗਵਰਨੈਂਸ ਹੋਏ ਤਾਂ ਅੱਜ ਵੀ ਤੁਸੀਂ ਦੇਖੋਗੇ ਪਹਿਲਾਂ ਵੀ ਆਪਣੇ ਸਾਰੇ ਜਿਹੜੇ ਲਾਈਨ ਡਿਪਾਰਟਮੈਂਟਸ ਆਪਣੇ ਇੱਥੇ ਬਿਲਡਿੰਗ 'ਚ ਨੇ ਜਾਂ ਆਫਿਸਰਸ ਨੇ ਸਾਰੇ ਟਾਈਮ ਸਿਰ ਆਪਣੇ ਦਫ਼ਤਰ ਵੀ ਆ ਰਹੇ ਨੇ ਐਂਡ ਸਾਰੇ ਆਫਿਸਰਸ ਦੇਖੀਏ ਯਹੀ ਇੱਕ ਹੈ ਕਿ ਜਿਹੜੀ ਵੀ ਸਰਕਾਰੀ ਹਦਾਇਤਾਂ ਨੇ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਏ ਐਂਡ ਉਹਨਾਂ ਨੂੰ ਅਸੀਂ ਅੱਛੇ ਸੇ ਇੰਪਲੀਮੈਂਟ ਕਰੇ ਜਾਏ, ਤਾਂ ਅਸੀਂ ਵੀ ਸਾਰੇ ਆਪਣੇ ਡਿਪਾਰਟਮੈਂਟਸ ਨੂੰ ਇਹ ਇੰਸਟਰਕਸ਼ਨਸ ਪਾਸ ਔਨ ਕਰ ਦਿੱਤੀ ਹੈ। ਦੱਸਦੀ ਹੈ ਕਿ ਈਸ਼ਾ ਕਾਲੀਆ 2009 ਬੈਚ ਦੀ IAS ਅਧਿਕਾਰੀ ਨੇ ਤੇ ਉਹਨਾਂ ਕਿਹਾ ਹੈ ਕਿ ਉਹਨਾਂ ਦੀ ਪ੍ਰਾਥਮਿਕਤਾ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਦੂਰ ਕਰਨਾ ਹੈ ਤੇ ਇਸ ਤੋਂ ਬਿਨਾਂ ਜੋ ਵੀ ਪ੍ਰੋਜੈਕਟ ਚੱਲ ਰਹੇ ਨੇ ਉਹ ਹੁਣ ਰਫ਼ਤਾਰ ਫੜਨਗੇ ਤੇ ਸਮੇਂ ਦੇ ਨਾਲ ਉਹਨਾਂ ਨੂੰ ਪੂਰਾ ਕੀਤਾ ਜਾਵੇਗਾ। ਮੋਹਾਲੀ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ, ਜਗਬਾਣੀ ਟੀਵੀ।
ਅਤਵਾਦ ਦੇ ਦੌਰਾਨ ਫਰਜ਼ੀ ਪੁਲਿਸ ਮੁਕਾਬਲਿਆਂ ਦੇ ਵਿੱਚ ਸਿੱਖ ਨੌਜਵਾਨਾਂ ਦੇ ਕਤਲ ਕਰਨ ਵਾਲੇ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਹੁਣ ਬੁਢਾਪੇ ਦੇ ਵਿੱਚ ਜੂਝਣਾ ਪੈ ਰਿਹਾ ਹੈ ਤੇ ਕੁਝ ਪੁਲਿਸ ਅਧਿਕਾਰੀ ਸਲਾਖਾਂ ਦੇ ਪਿੱਛੇ ਗਏ ਨੇ ਤਾਂ ਕੁਝ ਦੀ ਤਿਆਰੀ ਕੀਤੀ ਜਾ ਰਹੀ ਹੈ। ਅਜਿਹਾ ਹੀ ਮਾਮਲਾ ਪੁਲਿਸ ਅਧਿਕਾਰੀ ਅਮਰੀਕ ਸਿੰਘ ਦਾ ਹੈ ਜਿਸ ਨੂੰ ਕਿ ਮੋਹਾਲੀ ਦੀ CBI ਅਦਾਲਤ ਨੇ ਫਰਜ਼ੀ ਮੁੱਠਭੇੜ ਦੇ ਵਿੱਚ 10 ਸਾਲ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ ਤੇ ਅਦਾਲਤ ਨੇ ਉਸ ਨੂੰ ਕੱਲ੍ਹ ਦੋਸ਼ੀ ਪਾਇਆ ਸੀ। 1992 ਦੇ ਵਿੱਚ ਅਮਰੀਕ ਸਿੰਘ ਨੇ ਜਲੰਧਰ ਦੇ ਵਿੱਚ ਆਪਣੇ ਚਾਚੇ ਦੇ ਘਰ ਗੁਰਵਿੰਦਰ ਸਿੰਘ ਨਾਂ ਦੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਨੂੰ ਬਿਆਸ ਥਾਣੇ ਵਿੱਚ ਟਾਰਚਰ ਕੀਤਾ ਸੀ ਤੇ ਬਾਅਦ ਵਿੱਚ ਇੱਕ ਫਰਜ਼ੀ ਪੁਲਿਸ ਮੁਕਾਬਲੇ ਵਿੱਚ ਮਾਰ ਸੁੱਟਿਆ ਸੀ। ਜਦੋਂ ਗੁਰਵਿੰਦਰ ਸਿੰਘ ਨੂੰ ਉਸਦੇ ਚਾਚੇ ਦੇ ਘਰ ਤੋਂ ਉਠਾਇਆ ਗਿਆ ਤਾਂ ਗੁਰਵਿੰਦਰ ਦੇ ਪਿਤਾ ਨੂੰ ਵੀ ਪਕੜ ਲਿਆ ਗਿਆ, ਲੇਕਿਨ ਉਸ ਤੋਂ ਦੂਸਰੇ ਦਿਨ ਉਸ ਨੂੰ ਰਿਹਾਅ ਕਰ ਦਿੱਤਾ ਗਿਆ। ਫੇਕ ਐਨਕਾਊਂਟਰ ਦਾ ਮਾਮਲਾ ਹੈ ਜੀ, ਜੁਲਾਈ 1992 ਦਾ, ਥਾਣਾ ਬਿਆਸ ਦੇ ਵਿੱਚ ਇਹ ਪੋਸਟਡ ਸੀ ਜਿਹੜੇ PUB ASI ਅਮਰੀਕ ਸਿੰਘ ਅਤੇ SHO ਬਸਨ ਸਿੰਘ ਜਿਹੜਾ ਕਿ ਜਿਹਦੀ ਡੈਥ ਹੋ ਚੁੱਕੀ ਹੈ, ਜਿਹੜਾ ਜਿਹਨੂੰ ਸਜ਼ਾ ਸੁਣਾਈ ਗਈ ਹੈ। ਇਹ ਉਸ ਟਾਈਮ ਇਹਨੇ ਰੇਡ ਕੀਤਾ ਪਿੰਡ ਫੇਰੂਮਾਨ ਦੇ ਵਿੱਚ, ਇਹ ਗੁਰਵਿੰਦਰ ਸਿੰਘ ਦੇ ਬ੍ਰਦਰ ਨੇ, ਚੰਨਣ ਸਿੰਘ ਦੇ ਘਰ, ਚੰਨਣ ਸਿੰਘ ਦਾ ਲੜਕਾ ਸੀ ਗੁਰਵਿੰਦਰ ਸਿੰਘ, ਚੰਨਣ ਸਿੰਘ ਦੇ ਘਰ ਰੇਡ ਕੀਤਾ। ਉੱਥੋਂ ਚੰਨਣ ਸਿੰਘ ਨੂੰ ਕੋਈ ਕਾਰਨ ਦੱਸੇ ਬਿਨਾ, ਕਿਸੇ ਕੇਸ ਦੇ ਵਿੱਚ ਦੱਸੇ ਬਿਨਾ ਉਹਨੂੰ ਅਰੈਸਟ ਕੀਤਾ, ਪੁੱਛਿਆ ਵੀ ਤੇਰਾ ਲੜਕਾ ਕਿੱਥੇ ਆ। ਜਿਹੜਾ ਗੁਰਵਿੰਦਰ ਸਿੰਘ ਸੀ ਉਹ ਉਸ ਟਾਈਮ ਆਪਣੇ ਤਾਏ ਦੇ ਘਰ ਜਲੰਧਰ ਸੀ, ਇੱਥੇ ਪੜ੍ਹਦਾ ਸੀ। ਉਹ ਜਦੋਂ ਚੰਨਣ ਸਿੰਘ ਨੂੰ ਪਤਾ ਲੱਗਾ ਵੀ ਉਹ ਜਲੰਧਰ ਆ, ਉੱਥੋਂ ਚੰਨਣ ਸਿੰਘ ਨੂੰ ਨਾਲ ਲੈ ਕੇ ਜਲੰਧਰੋਂ ਗੁਰਵਿੰਦਰ ਨੂੰ ਅਰੈਸਟ ਕੀਤਾ ਅਤੇ ਲੈ ਗਏ ਥਾਣਾ ਬਿਆਸ ਦੇ ਵਿੱਚ। ਬਿਆਸ ਦੇ ਵਿੱਚ ਉਹਨਾਂ ਦੋਵਾਂ ਪਿਓ ਪੁੱਤਾਂ ਨੂੰ ਇਕੱਠਿਆਂ ਟੋਰਚਰ ਕੀਤਾ ਗਿਆ ਅਤੇ ਇੱਕੋ ਹੀ ਹਵਾਲਾਤ ਦੇ ਵਿੱਚ ਰਾਤ ਬੰਦ ਰੱਖਿਆ। ਉਸ ਤੋਂ ਅਗਲੇ ਦਿਨ ਜਿਹੜੀ ਫੇਰੂਮਾਨ ਦੀ ਪੰਚਾਇਤ ਸੀ ਉਹ ਚੰਨਣ ਸਿੰਘ ਨੂੰ ਛਡਾ ਕੇ ਲੈ ਗਈ ਅਤੇ ਗੁਰਵਿੰਦਰ ਸਿੰਘ ਨੂੰ ਇਹ ਕਹਿ ਕੇ ਛੱਡਣ ਤੋਂ ਨਾਂਹ ਕਰ ਦਿੱਤੀ ਕਿ ਇਹ ਕਿਸੇ ਕੇਸ ਦੇ ਵਿੱਚ ਇਹਦੀ ਪੁੱਛਗਿੱਛ ਕਰਨੀ ਆ ਅਤੇ ਇਹਨੂੰ ਕੱਲ੍ਹ ਆਣ ਕੇ ਲੈ ਜਾਓ। ਜਦੋਂ ਉਸ ਤੋਂ ਅਗਲੇ ਦਿਨ ਪੰਚਾਇਤ ਦੁਬਾਰਾ ਫਿਰ ਥਾਣਾ ਬਿਆਸ ਦੇ ਵਿੱਚ ਗਈ, ਸਾਹਮਣੇ ਦੇਖੇ, ਉੱਥੇ ਜਾ ਕੇ ਜਦੋਂ SHO ਨੂੰ ਪੁੱਛਿਆ ਅਤੇ ਬਾਕੀ ਸਟਾਫ ਨੂੰ ਪੁੱਛਿਆ ਅਤੇ ਉਹਨਾਂ ਦੱਸਿਆ ਕਿ ਜਿਹੜਾ ਗੁਰਵਿੰਦਰ ਸਿੰਘ ਦਾ ਰਾਤੀ ਇਨਕਾਊਂਟਰ ਹੋ ਗਿਆ ਅਤੇ ਜਿਹੜੀਆਂ ਉਹਦੇ ਫੁੱਲ ਨੇ ਉਹ ਦੁਰਗਿਆਣਾ ਮੰਦਰ ਅੰਮ੍ਰਿਤਸਰ ਤੋਂ ਜਾ ਕੇ ਤੁਸੀਂ ਲੈ ਆਓ। ਪਰਿਵਾਰ ਨੇ ਉਹ ਫੁੱਲ ਲਿਆ ਕੇ ਉਹਨਾਂ ਦੀਆਂ ਜਿਹੜੀਆਂ ਅੰਤਿਮ ਰਸਮਾਂ ਸੀ ਕੀਤੀਆਂ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ 1997 ਤੋਂ ਚੱਲ ਰਿਹਾ ਹੈ ਅਤੇ CBI ਹਾਈਕੋਰਟ ਦੇ ਆਦੇਸ਼ਾਂ 'ਤੇ ਇਸ ਨੂੰ ਅੱਗੇ ਵਧਾ ਰਹੇ ਸੀ ਅਤੇ ਹੁਣ ਇਸ ਮਾਮਲੇ ਵਿੱਚ ਪੁਲਿਸ ਅਧਿਕਾਰੀ ਨੂੰ ਦੋਸ਼ੀ ਪਾਇਆ ਗਿਆ ਹੈ ਅਤੇ 10 ਸਾਲ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਮਾਮਲੇ 'ਚ ਇੱਕ ਹੋਰ ਆਰੋਪੀ ਦੀ ਕਈ ਸਾਲ ਪਹਿਲਾਂ ਹੀ ਮੌਤ ਹੋ ਗਈ ਸੀ। ਚੰਡੀਗੜ੍ਹ ਤੋਂ ਜਗਬਾਣੀ TV ਲਈ ਭਗਵਤ ਸਿੰਘ ਦੀ ਰਿਪੋਰਟ। ਕੋਰਟ ਮੇਂ ਡਰਾਈਵਰੋਂ ਕੀ ਭਰਤੀ ਕੇ ਚਲਤੇ ਬਹੁਤ ਸਾਰੇ ਕੈਂਡੀਡੇਟਸ ਕੋ ਸਿਰਫ ਇਸ ਲਈ ਲਿਖਿਤ ਪ੍ਰੀਖਿਆ ਦੇਣੇ ਸੇ ਵੰਚਿਤ ਕਰ ਦਿਆ ਗਿਆ ਕਿ ਉਹਨੇ ਕੋਵਿਡ ਵੈਕਸੀਨੇਸ਼ਨ ਕੀ ਦੋਨੋਂ ਡੋਜ਼ ਨਹੀਂ ਲਗਵਾਈ ਥੀ। ਤੋ ਇਸੀ ਕੋ ਲੇਕਰ ਹਮਨੇ ਆਜ ਹਾਈਕੋਰਟ ਮੇਂ ਯਾਚਿਕਾ ਦਾਇਰ ਕੀ ਥੀ, ਜਿਸ ਕੀ ਸੁਣਵਾਈ ਆਜ ਹਾਈਕੋਰਟ ਮੇਂ ਹੋਈ। ਹਮਨੇ ਹਾਈਕੋਰਟ ਕੋ ਬਤਾਇਆ ਕਿ ਕਿਸ ਤਰ੍ਹਾਂ ਜਿਨ ਲੋਗੋ ਨੇ ਫਸਟ ਵੈਕਸੀਨੇਸ਼ਨ ਕੀ ਡੋਜ਼ ਲੀ ਹੋਈ ਥੀ ਔਰ ਜਿਨਕੋ ਦੂਸਰੀ ਡੋਜ਼ ਕੀ ਦਿਸੰਬਰ ਮੇਂ ਡੇਟ ਦੀ ਗਈ ਥੀ ਜੋ ਸਰਕਾਰ ਨੇ ਖੁਦ ਦੀ ਹੈ, ਤੋ ਐਸੇ ਕੈਂਡੀਡੇਟਸ ਕੋ ਵੀ ਪੇਪਰ ਨਹੀਂ ਦੇਣੇ ਦਿਆ ਗਿਆ। ਔਰ ਇਸ ਤਰ੍ਹਾਂ ਸੇ ਲਗਭਗ 50% ਕੈਂਡੀਡੇਟਸ ਕੋ ਘਰ ਭਗਾ ਦਿਆ ਗਿਆ, ਪੇਪਰ ਨਹੀਂ ਦੇਣੇ ਦਿਆ ਗਿਆ ਉਨਕੋ। तो ऐसे में चलते हाई कोर्ट को हमने ये भी बताया कि बहुत सारे कैंडिडेट्स जिनके पास में RT-PCR की रिपोर्ट थी उनको भी पेपर नहीं देने दिया गया। तो इन तमाम तरह की बातों को ध्यान में रखते हुए कोर्ट ने जो है इसमें हाई कोर्ट के रजिस्ट्रार विजिलेंस को, रजिस्ट्रार जनरल को और जो सोसाइटी फॉर रिक्रूटमेंट है जो ड्राइवरों की भर्ती करती है उस संस्था को भी नोटिस जारी किया है। हमने कोर्ट को ये भी बताया कि वैक्सीनेशन जो है खुद सरकार के अनुसार अभी मैंडेटरी नहीं है। तो इन्हीं बातों को ध्यान में रखते हुए कोर्ट में सुनवाई हुई है और हमें उम्मीद है कि सभी कैंडिडेट्स को जो है न्याय मिलेगा। धन्यवाद। ताज़ा इस बुलेटिन के बस से नहीं, फिर होगी मुलाकात। सत श्री अकाल।